ਮੰਚ ਤੇ ਬਿਰਾਜਮਾਨ ਮਾਧਵ ਭੱਟੀ ਜੀ ਇਸ ਹਲਕੇ ਦੀ ਅਗਵਾਈ ਕਰ ਰਹੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਪ੍ਰਧਾਨ ਮੰਜੂ ਬਾਂਸਲ ਜੀ, ਬਹੁਤ ਹੀ ਸਤਿਕਾਰਯੋਗ ਸਾਬਕਾ ਡਿਪਟੀ ਸਪੀਕਰ ਜਸਵੰਤ ਸਿੰਘ ਫੋਪਰੇ, ਬਹੁਤ ਹੀ ਸਤਿਕਾਰਯੋਗ ਪਾਰਲੀਮੈਂਟ ਦੀ ਸਕੀ ਰਹੇ ਸਾਬਕਾ MLA ਮਿੱਤਲ ਜੀ, ਰਣਜੀਤ ਸਿੰਘ ਪ੍ਰਧਾਨ ਦੋਦੜਾ, ਅਜੀਤ ਸਿੰਘ ਪਕਸ਼ੀਵਾਲਾ, ਮੇਰੇ ਵੱਡੇ ਭਰਾ ਸਾਬਕਾ MLA ਮੰਗਤ ਰਾਮ ਬਾਂਸਲ ਸਾਹਿਬ, ਜਸਰਾਜ ਜੀ, ਅਤੇ ਛੋਟਾ ਵੱਡਾ ਭਰਾ ਕੁਲਵੰਤ ਰਾਏ ਸਿੰਗਲਾ ਜੀ, ਸਵੀਟੀ ਜੀ, ਮਾਫੀ ਚੌਣ ਔਰ ਮੇਰੇ ਤੋਂ ਨਾਮ ਨਹੀਂ ਜਾਣੇ ਜੀ, ਪਹਿਲਾ ਵਿੰਗ ਦੇ ਡਿਸਟ੍ਰਿਕਟ ਦੇ ਪ੍ਰੈਜੀਡੈਂਟ ਕਜੂਸ਼ੀ ਸ਼ਰਮਾ ਜੀ, ਮੇਰੇ ਸਾਹਮਣੇ ਬੈਠੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਬਲਾਕ ਸਮਿਤੀ ਮੈਂਬਰ ਸਾਹਿਬਾਨ, ਯੂਥ ਕਾਂਗਰਸ, ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਲਜੀਤ ਕੌਰ ਜੀ ਇਹ ਨਾਂ ਲੈਣਾ ਵੈਸੇ ਸਿਆਪੇ ਵਾਲੀ ਗੱਲ ਹੈ, ਔਰ ਖਾਸ ਕਰਕੇ ਲੀਡਰ ਵਾਸਤੇ ਹੀਰਾ ਰਹਿ ਗਿਆ, ਉਹਦਾ ਕੰਮ ਖਰਾਬ ਹੋ ਗਿਆ, ਸੋ ਮੈਂ ਮਾਫੀ ਚਾਹੁੰਦਾ ਸਾਰੇ ਸਿਆਣੇ ਆਦਮੀ ਹੋ, ਨਾਂ ਲੈਣ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕਿਸੇ ਦਾ ਨਾਂ ਲਿਆ ਕਿ ਨਹੀਂ ਲਿਆ ਗਿਆ। ਮੈਂ ਆਪ ਦੇ ਸਾਹਮਣੇ ਬੇਨਤੀ ਕਰਨੀ ਚਾਹੁੰਦਾ ਹਾਂ, ਇਹ ਰਾਜਾ ਵੜੇ ਕਈ ਮੈਨੂੰ ਜਾਣਦੇ ਆ ਤੇ ਕਈ ਮੈਨੂੰ ਨਹੀਂ ਜਾਣਦੇ, ਹੋ ਸਕਦਾ ਕਈਆਂ ਨੇ ਮੇਰੇ ਕੰਮ ਕਾਰ ਦੇਖ ਕੇ ਅੱਜ ਮੈਨੂੰ ਇੱਥੇ ਸੁਣਨ ਵਾਸਤੇ ਆਏ ਹੈ, ਤੇ ਕਈਆਂ ਦੇ ਮਨ ਵਿੱਚ ਭੁਲੇਖਾ ਹੋਵੇ ਕਿ ਯਾਰ ਇਹ ਚੀਜ਼ ਕੀ ਹੈ, ਰਾਜਾ ਵੜੇ ਕੇ ਹੈ ਕੌਣ। ਮੈਂ ਤੁਹਾਨੂੰ ਆਪਦਾ ਇੰਟਰੋਡਕਸ਼ਨ ਤੁਹਾਨੂੰ ਦੇਣਾ ਚਾਹੁੰਦਾ, ਆਪਦੀ ਪਹਿਚਾਣ ਦੱਸਣਾ ਚਾਹੁੰਦਾ, ਮੈਂ ਰਾਜਾ ਵੜਿੰਗ ਕੌਣ ਹਾਂ ਤੇ ਮੈਂ ਕਿਵੇਂ MLA ਬਣਿਆ ਤੇ ਕਿਵੇਂ ਰਾਜਨੀਤੀ ਚ ਆਇਆ ਵੀ।
ਮੇਰੀ ਨਾਨੀ ਮੈਨੂੰ ਲੈ ਆਈ ਆਪਦੇ ਪਿੰਡ ਕਿ ਚਲੋ ਹੁਣ ਮੈਂ ਆਪਦੇ ਦੋਤੇ ਦੋਤੀ ਦਾ ਪਾਲਣ ਪੋਸ਼ਣ ਕਰਾਂਗੀ। ਮੇਰੀ ਨਾਨੀ ਨੇ ਮੈਨੂੰ ਬਹੁਤ ਪਿਆਰ ਦਿੱਤਾ ਤੇ ਰਾਤ ਨੂੰ ਮੈਂ ਆਪਦੀ ਨਾਨੀ ਨਾਲ ਜੱਫੀ ਪਾ ਕੇ ਸੋਇਆ ਕਰਦਾ ਸੀ ਤੇ ਕਈ ਵਾਰੀ ਅਕਸਰ ਹੀ ਰਾਤ ਨੂੰ ਨੀਂਦ ਖੁੱਲ ਜਾਂਦੀ ਤੇ ਅਸੀਂ ਦੋਵੇਂ ਭੈਣ ਭਰਾ ਆਪਦੀ ਨਾਨੀ ਨੂੰ ਸਵਾਲ ਕਰਿਆ ਕਰਦੇ ਸਾਂ ਕਿ ਨਾਨੀ ਜੀ ਮੇਰੀ ਮੰਮੀ ਕਿੱਥੇ। ਤੇ ਮੇਰੀ ਨਾਨੀ ਮੈਨੂੰ ਅੱਗੋਂ ਜਵਾਬ ਦਿੰਦੀ ਸੀ ਤੇਰੀ ਮੰਮੀ ਪੁੱਤ ਗਿਰਾਂ ਗਈ ਵੀ ਹੈ। ਮੈਂ 35 ਸਾਲ ਆਪਦੀ ਮਾਂ ਨੂੰ ਤੇ ਬਾਪ ਨੂੰ ਭਾਲਦਾ ਰਿਹਾ ਲੇਕਿਨ ਉਹ ਗਿਰਾਂ ਵਾਪਸ ਨਹੀਂ ਆਈ। ਅੱਜ ਮੇਰੀ ਉਮਰ ਤਕਰੀਬਨ 48-40 ਸਾਲ ਦੀ ਹੋ ਗਈ, ਅੱਜ ਤੱਕ ਮਾਂ ਨਹੀਂ ਮੁੜੀ। ਬਹੁਤ ਕੁਛ ਮਿਲ ਗਿਆ, ਸ਼ਾਇਦ ਜੇ ਮੈਨੂੰ ਰੱਬ ਪੁੱਛਦਾ ਕਿ ਤੈਨੂੰ ਤੇਰੀ ਮਾਂ ਤੇ ਬਾਪ ਚਾਹੀਦਾ ਕਿ MLA ਮੰਤਰੀ ਪਦ ਚਾਹੀਦਾ ਤੇ ਮੈਂ ਉਹਨੂੰ ਜਵਾਬ ਦੇਣਾ ਸੀ ਕਿ ਰੱਬਾ ਮਾਂ ਬਾਪ ਨਾ ਕਿਸੇ ਦਾ ਲੈ ਜਾਈ, ਬੇਸ਼ੱਕ ਰੇਹੜੀ ਲਾ ਕੇ ਗੁਜ਼ਾਰਾ ਕਰ ਲਾਂਗੇ, MLA ਸ਼ਿਪ ਤੋਂ ਕੁਛ ਨਹੀਂ ਲੈਣਾ। ਇਹ ਸਭ ਚੀਜ਼ਾਂ ਵਿਆਹ ਇਹ ਰਾਜੇ ਵੜਿੰਗ ਦਾ ਜੀਵਨ ਹੈ। ਰਾਜੇ ਵੜਿੰਗ ਦਾ ਬਾਪ ਕੋਈ MLA ਮੰਤਰੀ ਨਹੀਂ ਸੀ, ਰਾਜੇ ਵੜਿੰਗ ਦਾ ਦਾਦਾ ਕੋਈ ਚੇਅਰਮੈਨ ਨਹੀਂ ਸੀ, ਰਾਜੇ ਵੜਿੰਗ ਦਾ ਕੋਈ ਨਾਨਕੇ ਪਰਿਵਾਰ ਕੋਈ ਸਰਪੰਚ ਨਹੀਂ ਸੀ ਤੇ ਨਾ ਹੀ ਕੋਈ ਦਾਦਕੇ ਪਰਿਵਾਰ ਚ ਮੈਂਬਰ ਪੰਚਾਇਤ ਬਣਿਆ। ਰਾਜਾ ਵੜਿੰਗ ਦਰਿਆ ਵਿਛਾ ਵਿਛਾ ਕੇ ਅੱਜ ਜਿਵੇਂ ਤੁਸੀਂ ਮੇਰਾ ਇੰਤਜ਼ਾਰ ਕਰ ਰਹੇ ਹੋ, ਮੈਂ ਲੋਕਾਂ ਦਾ ਇੰਤਜ਼ਾਰ ਕਰ ਕਰਕੇ ਆਪਦੇ ਲੀਡਰਾਂ ਦਾ ਨਾਰੇ ਮਾਰ ਮਾਰ ਕੇ ਤੁਸੀਂ 4 ਘੰਟੇ ਮੇਰਾ ਇੰਤਜ਼ਾਰ ਕੀਤਾ, ਮੈਂ 8-8 ਘੰਟੇ ਵੀ ਇੰਤਜ਼ਾਰ ਕੀਤਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਤੁਸੀਂ ਘੱਟ ਕੀਤਾ, ਇਹ ਨਹੀਂ ਹੋਣਾ ਚਾਹੀਦਾ ਇੰਤਜ਼ਾਰ, ਪਰ ਇਹ ਚੰਗੀ ਖਾਸੀ ਤਪੱਸਿਆ ਕਰਕੇ